सुख को चाहे सदा, शरण राम की लेहे, कहो नानक सुन रे मना, दुर्लभ मानुख देहे। धन गुरु तेग बहादुर पातशाह जी कृपा करते ने कि भाई जे तू संसार दे सारे सुख प्राप्त करना चाहने फिर तू परिपूर्ण परमात्मा अकाल पुरख की शरण दे विच आ जा, क्योंकि उनकी शरण विच आया तो बिना इस मनुखा जीवन की दुर्लभता समझिया नहीं जा सकता। सतगुर ने बाणी के अंदर जदों भी सुखां का जिक्र किया है, ये गल वक्री है कि दुनियावी तौर पर हर एक मनुख हर इंसान उनकी दौड़ उनकी संसार के अंदर की तीव्र इच्छा ही है कि मैं दुनिया के सारे सुख मिल जाए। गुरु ग्रंथ साहिब जी की पावन बाणी का एक बड़ा प्यारा बचन है, पातशाह जी कहते ने मन लो बदया तेनू दुनिया के सारे सुख मिल जाए। उन्हां सुखां दे अंदर बंदे दी इच्छा की होंदी है, धन मिल जाए, पदार्थ मिल जाए, घर मिल जाए। पातशाह जी दे बचन गुरु अर्जन साहिब जी दे पातशाह कहिंदे ने सुंदर सेज अनेक सुख रस भोगण पूरे। पातशाह कहिंदे ने सौण दे लई सुंदर सेजा होवे, सोहना बिस्तरा होवे, दुनिया के सारे सुख तेरे घर विच होण, तू दुनिया के सारे रस तेरी रसोई विच घर विच मौजूद हो, तेनू किसी चीज की कोई घाट ना होवे। पातशाह कहिंदे ने सुंदर सेज अनेक सुख रस भोगन पूरे गृह सोयन। पातशाह कहिंदे ने घर तेरा सोने का बनया होवे। तरतीब समझना जिहड़ी सतगुरु ने दित्ती है, बाहरी तौर पर हर एक बंदे की यह इच्छा है, मेरी भी है तुहाडी भी है, हर बंदे की यह जिज्ञासा है, यह चाहना है कि उन्हें दुनियावी तौर पर यह सारिया चीज़ां मिलन। पर ख्याल करना जिहड़ी एक बंदे की मनोबिरति है ना, जदों मनुख कोलो नहीं हुंदा उनकी मनोबिरति कुछ होर हुंदी है, जदों मनुख कोलो हुंदा है उदों उनकी मनोबिरति कुछ होर हुंदी है। देखो इहनूं जे सौखे शब्दां विच समझना होवे ना, दुनियावी तौर पर जिन्नियां राजनीतिक पार्टियां हुंदियां ने जदों इन्हां ने सत्ता विच आना हुंदा है ना, उदों तुहाडे अगे हाथ जोड़दे ने, कहिंदे ने सानू वोट पाया जी, सानू वोट पा के तुसीं इस तख्त ते बिठाओ, असीं तुहाडी गल सुणांगे, तुहाडी गल मन्नांगे। पर ध्यान देना जिदन वो सत्ता दे विच आ जांदे ने उदन असीं ते सारे उन्हां दे अगे हाथ जोड़ने हाँ, पर वह कहिंदे ने तुसीं हो कौन, असीं ते तुहानूं जाणदे ही नहीं। सतगुरु गुरु ग्रंथ साहिब जी ने जिहड़े बचन कहे ने ना, दुनियावी तौर पर मेरी तुहाडी हर एक की यह इच्छा है, इस करके धन गुरु अर्जुन देव पातशाह कहिंदे ने गृह सोयन चंदन सुगंध, घर तेरा सोने का बनया होवे। पातशाह कहिंदे ने उस सोने के बने हुए घर के विचों चंदन की सुगंधी आउंदी होवे, लाए मोती हीरे, सब कहिंदे ने घर तेरा मोतियां हीरियां दे नाल जड़िया होवे। पर इन्ना कुछ प्राप्त करन तो बाद दातार पिता कहिंदे ने गृह सोयन चंदन सुगंध लाए मोती हीरे, मन इच्छे सुख मानदा, जिन्हें तेरे मन दे अंदर इच्छावां ने कामनावां ने तू सारे सुख दुनियावी तौर ते मान ले,
ਵੀ ਜੋ ਤੇਰੀ ਇੱਛਾ। ਵੇਖੋ ਇਹ ਇੱਕ ਬੜੀ ਵੱਡੀ ਪ੍ਰਾਪਤੀ ਹੈ, ਨਹੀਂ ਤਾਂ ਬੰਦਾ ਸਾਰੀ ਜ਼ਿੰਦਗੀ ਆਪਣੀਆਂ ਇੱਛਾਵਾਂ ਨੂੰ ਮਾਰ ਕੇ ਜੀਵਨ ਜਿਉਂਦਾ ਹੈ। ਸਾਹਿਬ ਕਹਿੰਦੇ ਨੇ ਜੋ ਤੂੰ ਇੱਛਾ ਕਰੇ ਤੈਨੂੰ ਮਿਲ ਜਾਏ, ਤੂੰ ਹੁਕਮ ਕਰੇ ਤੇਰੇ ਸਾਹਮਣੇ ਉਹ ਚੀਜ਼ ਹਾਜ਼ਰ ਹੋ ਜਾਏ। ਮਨ ਇੱਛੇ ਸੁੱਖ ਮਾਣਦਾ ਕਿਛ ਨਾਹੀਂ ਵਿਸ਼ੂਰੇ, ਤੇਰੇ ਕੋਲ ਕੋਈ ਕਮੀ ਨਾ ਹੋਵੇ। ਪਰ ਅਖੀਰ ਵਿੱਚ ਬਚਨ ਸਮਝਣਾ, ਜਿਹੜੇ ਸਤਿਗੁਰ ਨੇ ਕਹੇ ਨੇ ਪਾਤਸ਼ਾਹ ਕਹਿੰਦੇ ਨੇ ਸੋ ਪ੍ਰਭ ਚਿੱਤ ਨਾ ਆਵਈ। ਪਰਮਾਤਮਾ ਜੇ ਤੈਨੂੰ ਚੇਤੇ ਵਿੱਚ ਨਹੀਂ, ਸਤਿਗੁਰ ਕਹਿੰਦੇ ਨੇ ਸੋ ਪ੍ਰਭ ਚਿੱਤ ਨਾ ਆਵਈ ਵਿਸ਼ਟਾ ਕੇ ਕੀੜੇ। ਸਤਿਗੁਰ ਕਹਿੰਦੇ ਨੇ ਫਿਰ ਤੇਰੀ ਹਾਲਤ ਇੰਨੀ ਤਰਸਯੋਗ ਹੈ, ਤੂੰ ਇੱਕ ਗੰਦਗੀ ਦੇ ਵਿੱਚ ਪੈਦਾ ਹੋਣ ਵਾਲੇ ਕੀੜੇ ਦੀ ਨਿਆਈ। ਹੁਣ ਇਹਦਾ ਮਤਲਬ ਕੀ ਹੈ? ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਬਾਹਰੀ ਤੌਰ 'ਤੇ ਜੇ ਤੈਨੂੰ ਮਿਲ ਵੀ ਜਾਣ, ਪਰ ਐਸਾ ਨਾ ਹੋਵੇ ਇੰਨੀਆਂ ਚੀਜ਼ਾਂ ਮਿਲਣ ਤੋਂ ਬਾਅਦ ਤੈਨੂੰ ਇਹ ਭੁੱਲ ਜਾਏ ਕਿ ਤੇਰੇ ਮਨੁੱਖਾ ਜੀਵਨ ਦਾ ਆਧਾਰ ਕੀ ਹੈ। ਇਹ ਗੱਲ ਸਮਝਣਾ ਜ਼ਰੂਰੀ। ਸਾਡੇ ਸਾਰੇ ਜਿੰਨੇ ਅਸੀਂ ਸੰਸਾਰ ਦੇ ਮਨੁੱਖ ਹਾਂ, ਪਰਮਾਤਮਾ ਨੇ ਜਿਹੜਾ ਆਧਾਰ ਮਨੁੱਖ ਨੂੰ ਦਿੱਤਾ ਨਾ, ਜਿੱਦਣ ਮਨੁੱਖ ਉਸ ਆਧਾਰ ਨੂੰ ਵਿਸਾਰ ਦਿੰਦਾ ਆਪਣੇ ਜੀਵਨ ਵਿੱਚੋਂ। ਇੱਕ ਬੜੀ ਪਿਆਰੀ ਗਾਥਾ ਹੈ, ਮੈਂ ਤੁਹਾਡੇ ਸਾਹਮਣੇ ਰੱਖਦਿਆਂ ਗੱਲ ਸਮਝ ਵਿੱਚ ਆਏਗੀ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਸਿੱਖ ਆ ਕੇ ਖੜਾ ਹੋਇਆ। ਇਸ ਸਿੱਖ ਨੂੰ ਇਤਿਹਾਸ ਵਿੱਚ ਹਰ ਮਨੁੱਖ ਜਿਹੜਾ ਇਤਿਹਾਸ ਨੂੰ ਪੜ੍ਹਨ ਵਾਲਾ ਸਮਝਣ ਵਾਲਾ ਉਹ ਜਾਣ ਸਮਝਦਾ ਹੈ, ਅਤੇ ਉਹ ਇਸ ਢੰਗ ਦੇ ਨਾਲ ਗੁਰੂ ਦੇ ਅੱਗੇ ਗੱਲ ਰੱਖਦਾ ਵੀ ਜਿੱਥੇ ਗੁਰੂ ਖੁਸ਼ ਹੁੰਦਾ ਹੈ ਉੱਥੇ ਸਾਰੀ ਸੰਗਤ ਵੀ ਖਿੜਖਿੜਾ ਕੇ ਹੱਸਦੀ ਹੈ। ਇਹਦਾ ਇਤਿਹਾਸ ਵਿੱਚ ਨਾਮ ਹੈ ਭਾਈ ਸੁਥਰੇ ਸ਼ਾਹ ਜੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲੋਂ ਆ ਕੇ ਖੜਾ ਹੋ ਗਿਆ ਅਤੇ ਇਹਦੇ ਹੱਥ ਵਿੱਚ ਇੱਕ ਚਿੜੀ ਹੈ। ਇਹ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸਾਹਮਣੇ ਖੜਾ ਹੋ ਕੇ ਕਹਿੰਦਾ, ਸਤਿਗੁਰ ਜੀ ਤੁਸੀਂ ਤਾਂ ਜਾਣੀ ਜਾਣੋ, ਕਿਰਪਾ ਕਰਕੇ ਦੱਸੋ ਇਹ ਜਿਹੜੀ ਮੇਰੇ ਹੱਥ ਵਿੱਚ ਚਿੜੀ ਹੈ ਇਹ ਜਿਉਂਦੀ ਹੈ ਕਿ ਮਰੀ ਹੋਈ ਹੈ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸੁਥਰੇ ਦੀ ਗੱਲ ਸੁਣ ਕੇ ਹੱਸੇ, ਸਾਰੀ ਸੰਗਤ ਦਾ ਧਿਆਨ ਸੁਥਰੇ ਦੀ ਗੱਲ ਵਾਲੇ। ਹੁਣ ਇਹਨੇ ਜਿਹੜੀ ਹੱਥ ਵਿੱਚ ਚਿੜੀ ਫੜੀ ਹੋਈ ਹੈ ਨਾ, ਇਹ ਹੈ ਅਸਲ ਵਿੱਚ ਜਿਉਂਦੀ। ਇਹ ਕਹਿੰਦਾ ਜੇ ਸਤਿਗੁਰ ਕਹਿਣਗੇ ਨਾ ਵੀ ਜਿਉਂਦੀ ਹੈ ਤਾਂ ਮੈਂ ਚੁੱਪ ਕਰਕੇ ਹੱਥ ਨਾਲ ਗਰਦਨ ਮਰੋੜ ਕੇ ਤਾਂ ਮਾਰ ਦਿਆਂਗਾ, ਅਤੇ ਜੇ ਸਤਿਗੁਰ ਕਹਿਣਗੇ ਵੀ ਮਰੀ ਹੋਈ ਹੈ ਫਿਰ ਮੈਂ ਹਵਾ 'ਚ ਉਡਾ ਦਿਆਂਗਾ। ਹੁਣ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਭਾਈ ਸੁਥਰੇ ਦੀ ਗੱਲ ਸੁਣ ਕੇ ਨਾ ਬੜੇ ਗੰਭੀਰ ਜਿਹੇ ਹੋ ਕੇ ਕਹਿੰਦੇ ਨੇ, ਸੁਥਰਿਆ ਜਿਹੜੀ ਤੇਰੇ ਹੱਥ ਵਿੱਚ ਚਿੜੀ ਹੈ ਨਾ, ਇਹਦਾ ਤਾਂ ਤੈਨੂੰ ਹੀ ਪਤਾ ਹੈ ਜਿੰਦੀ ਹੈ ਕਿ ਮਰੀ ਹੈ। ਧਿਆਨ ਦਿਆ ਜੀ, ਸਤਿਗੁਰ ਕੀ ਕਹਿੰਦੇ ਨੇ? ਪਾਤਸ਼ਾਹ ਜੀ ਇਹ ਕਹਿੰਦੇ ਨਹੀਂ ਕਿਹਾ ਵੀ ਜਿੰਦੀ ਹੈ ਕਿ ਮਰੀ ਹੈ। ਸਤਿਗੁਰ ਕਹਿੰਦੇ ਨੇ ਸੁਥਰਿਆ ਤੇਰੇ ਹੱਥ ਵਿੱਚ ਇਹਦਾ ਤਾਂ ਤੈਨੂੰ ਹੀ ਪਤਾ ਹੈ ਵੀ ਜਿੰਦੀ ਹੈ ਕਿ ਮਰੀ ਹੈ। ਜਦੋਂ ਇੰਨੀ ਗੱਲ ਆਖੀ ਨਾ ਭਾਈ ਸੁਥਰੇ ਨੇ ਉਹ ਚਿੜੀ ਹੱਥਾਂ ਵਿੱਚੋਂ ਉਡਾ ਦਿੱਤੀ। ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਕਹਿੰਦਾ, ਸਤਿਗੁਰ ਜੀ ਮੈਂ ਤੁਹਾਡੇ ਚਰਨਾਂ ਵਿੱਚੋਂ ਬਸ ਇਹੀ ਪੁੱਛਣਾ ਚਾਹੁੰਦਾ ਕਿ ਪਾਤਸ਼ਾਹ ਜੀ ਆਹ ਜਿੰਨੀ ਮਨੁੱਖਤਾ ਹੈ ਨਾ ਇਹ ਸਾਰੀ ਇੱਕ ਚਿੜੀ ਦੀ ਨਿਆਈ ਹੈ, ਅਤੇ ਜਿਹਦੇ ਹੱਥ ਵਿੱਚ ਹੁੰਦੀ ਹੈ ਤਾਕਤ, ਜਿਹਦੇ ਹੱਥ ਵਿੱਚ ਹੁੰਦੀ ਹੈ ਸੱਤਾ, ਜਿਹਦੇ ਹੱਥ ਵਿੱਚ ਹੁੰਦਾ ਬਲ, ਮੇਰੇ ਸਤਿਗੁਰ ਜੀ ਉਹ ਫਿਰ ਕੀ ਕਰਦਾ? ਉਸ ਬੰਦੇ ਨੂੰ ਇੱਕ ਚਿੜੀ ਦੀ ਨਿਆਈ ਸਮਝਦਾ। ਜਦੋਂ ਦਿਲ ਕਰੇ ਉਹਦੀ ਧੌਣ ਮਰੋੜ ਦਿੱਤੀ, ਜਦੋਂ ਦਿਲ ਕੀਤਾ ਉਹਨੂੰ ਛੱਡ ਦਿੱਤਾ। ਧਿਆਨ ਦੇਣਾ, ਸਤਿਗੁਰ ਨੇ ਜਿਹੜਾ ਆਧਾਰ ਦਿੱਤਾ ਮਨੁੱਖੀ ਜੀਵਨ ਦਾ, ਉਹ ਆਧਾਰ ਇਹ ਨਹੀਂ ਕਿ ਜਦੋਂ ਤੂੰ ਲੈਣਾ ਹੋਵੇ ਉਦੋਂ ਤੇਰੀ ਮਨੋਬਿਰਤੀ ਕੁਝ ਹੋਰ ਹੋਵੇ, ਜਦੋਂ ਦੇਣਾ ਹੋਵੇ ਉਦੋਂ ਮਨੋਬਿਰਤੀ ਕੁਝ ਹੋਰ ਹੋਵੇ। ਇਹਨੂੰ ਕਿਸੇ ਦੂਜੇ ਪਾਸੇ ਨਾਲ ਜੋੜ ਕੇ ਵੇਖਣਾ। ਲੈਣ ਅਤੇ ਦੇਣ ਦਾ ਮਤਲਬ ਸਿਰਫ ਚੰਗਿਆਈ ਹੈ, ਬੁਰਿਆਈ ਨਹੀਂ। ਹੁਣ ਜਦੋਂ ਕੁਝ ਲੈਣਾ ਹੋਵੇ ਮਨੋਬਿਰਤੀ ਕੁਝ ਹੋਰ ਹੋਵੇ, ਜਦੋਂ ਦੇਣਾ ਹੋਵੇ ਉਦੋਂ ਦਸ਼ਾ ਕੁਝ ਹੋਰ ਹੋਵੇ। ਅਸਲ ਵਿੱਚ ਤੁਸੀਂ ਵੇਖੋ ਇਹ ਮਨੁੱਖ ਦੀ ਹਾਲਤ ਹੈ ਨਾ। ਜਦੋਂ ਮੈਂ ਪਹਿਲੋਂ ਜ਼ਿਕਰ ਕੀਤਾ ਜਿਹੜਾ ਸੱਤਾਧਾਰੀ ਬੰਦਾ ਹੁੰਦਾ ਨਾ, ਉਹ ਹਮੇਸ਼ਾ ਮਨੁੱਖਤਾ ਨੂੰ ਆਪਣੇ ਹੱਥ ਦੀ ਚਿੜੀ ਸਮਝਦਾ। ਅਤੇ ਤੁਸੀਂ ਵੇਖੋ ਵੀ ਅੱਜ ਉਹ ਕੁਝ ਪਿਛਲੇ ਦਿਨਾਂ ਵਿੱਚ ਵਾਪਰਿਆ ਕਿਸਾਨੀ ਅੰਦੋਲਨ ਦੇ ਦਰਮਿਆਨ
ਕਿਵੇਂ ਲੋਕਾਂ ਨੂੰ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਆਮ ਜਨਤਾ ਨੂੰ, ਆਮ ਪਬਲਿਕ ਨੂੰ, ਲੋਕਾਂ ਨੂੰ, ਉਹਨਾਂ ਭੋਲੇ ਭਾਲੇ ਕਿਸਾਨਾਂ ਨੂੰ ਕਿਵੇਂ ਮਾਰਿਆ ਅਤੇ ਕੁੱਟਿਆ ਗਿਆ। ਸੱਤਾ ਦਾ ਨਸ਼ਾ ਹੈ ਨਾ, ਹਰ ਬੰਦੇ ਨੂੰ ਇਹ ਮਹਿਸੂਸ ਹੁੰਦਾ ਵੀ ਜਿੱਥੇ ਮੈਂ ਬੈਠਾਂ ਸ਼ਾਇਦ ਮੇਰੇ ਤੋਂ ਬਾਅਦ ਕਿਸੇ ਨੇ ਨਹੀਂ ਆਉਣਾ, ਮੈਂ ਹੀ ਅਖੀਰਲਾ ਸੱਚ ਹਾਂ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਤੂੰ ਅਖੀਰਲਾ ਸੱਚ ਨਹੀਂ ਹੈ, ਇੱਥੇ ਤਾਂ ਬਹੁਤ ਵੱਡੇ ਵੱਡੇ ਮਾਹਰ ਬਹਿ ਕੇ ਚਲੇ ਗਏ ਨੇ, ਤੇਰੀ ਤਾਂ ਔਕਾਤ ਹੀ ਕੁਛ ਨਹੀਂ। ਸਤਿਗੁਰ ਨੇ ਜਿਹੜਾ ਬਚਨ ਕਿਹਾ ਸਾਹਿਬ ਕਹਿੰਦੇ ਨੇ, ਤੂੰ ਆਪਣੇ ਜੀਵਨ ਦੇ ਆਧਾਰ ਨੂੰ ਸਮਝ। ਇਸੇ ਕਰਕੇ ਪਾਤਸ਼ਾਹ ਜੀ ਨੇ ਅੱਜ ਸ਼ਬਦ ਵਰਤਿਆ, ਕਹੋ ਨਾਨਕ ਸੁਣ ਰੇ ਮਨਾ ਦੁਰਲੱਭ ਮਾਨੁਕ ਦੇਹ। ਸਾਹਿਬ ਕਹਿੰਦੇ ਨੇ ਜਿਹੜੀ ਤੇਰੀ ਦੇਹ ਹੈ ਨਾ, ਬੜੀ ਦੁਰਲੱਭ ਹੈ। ਦੁਰਲੱਭ ਦਾ ਮਤਲਬ ਹੁੰਦਾ ਕੀਮਤੀ। ਵੈਸੇ ਬਾਣੀ ਦੇ ਅੰਦਰ ਸ਼ਬਦ ਜਦੋਂ ਦੇਹ ਨਾਲ ਜੋੜਿਆ, ਸਤਿਗੁਰ ਨੇ ਦੁਰਲੱਭ ਜੋੜਿਆ। ਦੁਰਲੱਭ ਸ਼ਬਦ ਇਸ ਕਰਕੇ ਆ ਕਿਉਂਕਿ ਇਹਦੇ ਵਰਗਾ ਕੋਈ ਹੋਰ ਨਹੀਂ। ਜਿਹੜੀ ਦੇਹ ਰੱਬ ਨੇ ਮੈਨੂੰ ਦਿੱਤੀ ਹੈ, ਤੁਹਾਨੂੰ ਦਿੱਤੀ ਹੈ, ਇਹਦੇ ਵਰਗੀ ਕੋਈ ਹੋਰ ਨਹੀਂ। ਦੇਖੋ, ਜਿੱਦਣ ਸਰੀਰ ਦੇ ਅੰਦਰ ਕੋਈ ਨੁਕਸ ਆ ਜਾਏ, ਕਿਸੇ ਦੁਨਿਆਵੀ ਬੰਦੇ ਦੇ ਕੋਲੋਂ ਇੰਨੀ ਤਾਕਤ ਹੈ, ਮੰਨ ਲਓ ਕਿਸੇ ਦੀ ਅੱਖ ਖਰਾਬ ਹੋ ਗਈ, ਕਿਸੇ ਕੋਲੋਂ ਇੰਨੀ ਤਾਕਤ ਨਹੀਂ ਵੀ ਜਿਹੋ ਜਿਹੀ ਜੋਤ ਰੱਬ ਨੇ ਅੰਦਰ ਪਾ ਕੇ ਭੇਜੀ ਉਹੋ ਜਿਹੀ ਜੋਤ ਉਹ ਅੰਦਰ ਪੈਦਾ ਕਰਦੇ। ਮੰਨ ਲਓ ਕਿਸੇ ਦੀ ਲੱਤ ਬਾਂਹ ਟੁੱਟ ਜਾਏ, ਜੋੜ ਸਕਦਾ ਕੋਈ ਪਰ ਉਹੋ ਜਿਹੀ ਨਹੀਂ ਬਣਾ ਸਕਦਾ ਜਿਹੀ ਜੀ ਪਰਮਾਤਮਾ ਨੇ ਸਾਨੂੰ ਦਿੱਤੀ ਹੈ। ਇਸ ਕਰਕੇ ਸਤਿਗੁਰ ਨੇ ਇਹਨੂੰ ਦੁਰਲੱਭ ਆਖਿਆ। ਬਾਬਾ ਕਬੀਰ ਸਾਹਿਬ ਦੇ ਤੋਂ ਤਾਂ ਕਹਿੰਦੇ ਨੇ, ਕਬੀਰ ਮਾਨਕ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉਂ ਬੰਨ ਫਲ ਪਾ ਕੇ ਭੋਏ ਗਿਰੇ ਬਹੁਰ ਨਾ ਲਾਗੇ ਡਰ। ਬਾਬਾ ਜੀ ਕਹਿੰਦੇ ਨੇ ਜਿਵੇਂ ਰੁੱਖ 'ਤੇ ਫਲ ਲੱਗਾ, ਉਹ ਧਰਤੀ 'ਤੇ ਡਿੱਗ ਪੈਂਦਾ ਅਤੇ ਕੋਈ ਬੰਦਾ ਉਹਨੂੰ ਦੁਬਾਰਾ ਰੁੱਖ ਨਾਲ ਜੋੜੇ ਅਤੇ ਜੁੜਦਾ ਨਹੀਂ। ਬਾਬਾ ਜੀ ਕਹਿੰਦੇ ਨੇ ਇਸੇ ਤਰ੍ਹਾਂ ਤੇਰੀ ਦੇਹ ਹੈ, ਸਰੀਰ ਹੈ, ਇਹ ਵੀ ਪਰਮਾਤਮਾ ਦੀ ਦਿੱਤੀ ਹੋਈ ਅਮੋਲਕ ਦਾਤ ਹੈ। ਸਤਿਗੁਰ ਕਹਿੰਦੇ ਨੇ ਇਸ ਦਾਤ ਨੂੰ ਆਪਣਾ ਫਰਜ਼ ਸਮਝ ਕੇ ਚੰਗੇ ਪਾਸੇ ਲਾ ਕੇ, ਇਹਦੇ ਫਲਸਫੇ ਨੂੰ ਸਮਝ ਕੇ, ਰੱਬ ਨਾਲ ਜੁੜ ਕੇ ਇਹਨੂੰ ਸੰਸਾਰ ਦੇ ਅੰਦਰ ਨਿਭਾ। ਨਹੀਂ ਤਾਂ ਪਾਤਸ਼ਾਹ ਕਹਿੰਦੇ ਨੇ ਕਿਤਨੇ ਆਏ ਅਤੇ ਕਿਤਨੇ ਗਏ। ਗੱਲ ਸਿਰਫ ਸੰਸਾਰ ਦੇ ਅੰਦਰ ਸਵਾਸ ਲੈਣ ਦੀ ਨਹੀਂ ਹੁੰਦੀ, ਸਾਹ ਲੈਣਾ ਹੀ ਜਨਮ ਜੀਵਨ ਨਹੀਂ ਹੁੰਦਾ। ਸਾਹ ਲੈਣਾ ਜੇ ਜੀਵਨ ਹੈ ਫਿਰ ਤਾਂ ਪੂਰੀ ਦੁਨੀਆ ਜੀ ਰਹੀ ਹੈ। ਸਤਿਗੁਰ ਨੇ ਉਹਨਾਂ ਸਵਾਸਾਂ ਨੂੰ ਵਿਅਰਥ ਮੰਨਿਆ ਜਿਹੜੇ ਸਵਾਸ ਮਨੁੱਖੀ ਆਧਾਰ ਤੋਂ ਵੀ ਹੋਣੇ ਹੁੰਦੇ ਨੇ, ਜਿਹੜੇ ਸਵਾਸਾਂ ਦੇ ਅੰਦਰ ਸੱਚ ਵਿੱਚ ਮਨੁੱਖੀ ਆਧਾਰ। ਐਵੇਂ ਨਹੀਂ ਸਾਹਿਬ ਨੇ ਬਾਣੀ ਵਿੱਚ ਆਖਿਆ, ਪਾਤਸ਼ਾਹ ਜੀ ਕਹਿੰਦੇ ਨੇ ਲੱਖ 84 ਜੋਨ ਵਿੱਚ ਉੱਤਮ ਜੋਨ ਸੋ ਮਾਨਸ ਦੇਹੀ। ਪਾਤਸ਼ਾਹ ਕਹਿੰਦੇ ਨੇ 84 ਲੱਖ ਜੂਨਾਂ ਵਿੱਚੋਂ ਸਭ ਤੋਂ ਉੱਚੀ ਜੋਨ ਬੰਦਿਆ ਤੇਰੀ ਹੈ। ਪਾਤਸ਼ਾਹ ਜੀ ਨੇ ਤਦ ਆਖਿਆ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ। ਪਾਤਸ਼ਾਹ ਜੀ ਕਹਿੰਦੇ ਨੇ ਕਹੋ ਨਾਨਕ ਸੁਣ ਰੇ ਮਨਾ ਦੁਰਲੱਭ ਮਾਨੁਖ ਦੇਹ, ਜੋ ਸੁੱਖ ਕੋ ਚਾਹੇ ਸਦਾ। ਜੇ ਤੈਨੂੰ ਵੀ ਸੁੱਖਾਂ ਦੀ ਇੱਛਾ ਹੈ, ਕਾਮਨਾ ਹੈ, ਅਤੇ ਗੁਰੂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਫਿਰ ਪਰਮਾਤਮਾ ਦੀ ਸ਼ਰਨ ਵਿੱਚ ਆ। ਜਿਨ੍ਹਾਂ ਨੇ ਸਤਿਗੁਰ ਦੀ ਸ਼ਰਨ, ਗੁਰੂ ਦੀ ਸ਼ਰਨ ਲੈ ਲਈ। ਸ਼ਰਨ ਦਾ ਮਤਲਬ ਕੀ ਹੈ? ਗੁਰੂ ਦੇ ਚਰਨਾਂ ਦੇ ਵਿੱਚੋਂ ਸੋਝੀ ਲੈਣੀ। ਧਿਆਨ ਦੇਣਾ, ਜਿਹੜੀ ਸੋਝੀ ਹੈ ਨਾ, ਦੁਨਿਆਵੀ ਤੌਰ 'ਤੇ ਆਪਾਂ ਜਿੰਨੇ ਵੀ ਸੰਸਾਰਿਕ ਜੀਵ ਹਾਂ, ਕਿਉਂਕਿ ਸਮਝ ਤੋਂ ਬਿਨਾਂ ਜੀਵਨ ਅੱਗੇ ਨਹੀਂ ਵੱਧਦਾ। ਕੋਈ ਵੀ ਚੀਜ਼ ਹੈ, ਬਚਪਨ ਤੋਂ ਲੈ ਕੇ ਬੁਢੇਪੇ ਤੱਕ ਜਿਸ ਵੀ ਚੀਜ਼ ਨੂੰ ਬੰਦੇ ਨੇ ਸਮਝਣਾ ਹੈ, ਸਿੱਖਣਾ ਹੈ, ਉਹਨੂੰ ਪਹਿਲਾਂ ਸਮਝਣਾ ਪੈਂਦਾ ਹੈ। ਸਮਝ ਤੋਂ ਬਿਨਾਂ ਤਾਂ ਨਹੀਂ। ਪਰਮਾਤਮਾ ਨੇ ਇਸੇ ਕਰਕੇ ਸਾਡੀ ਮੱਤ ਅੰਦਰ ਪੈਦਾ ਕੀਤੀ, ਇਹ ਵਿਗਸਦੀ ਹੈ, ਵਿਕਾਸ ਕਰਦੀ ਹੈ। ਇਹ ਉੱਥੇ ਨਹੀਂ ਖੜ ਬਚਪਨ ਵਿੱਚ ਜੈਸੀ ਸੀ ਵੈਸੀ ਜਵਾਨੀ ਵਿੱਚ ਨਹੀਂ, ਅਤੇ ਜਿਹੋ ਜਿਹੀ ਜਵਾਨੀ ਵਿੱਚ ਸੀ ਇਹਨੇ ਬੁਢੇਪੇ ਵਿੱਚ ਉਹੋ ਜਿਹੀ ਨਹੀਂ ਰਹਿਣਾ। ਇਹ ਵਿਗਸਦੀ ਹੈ। ਵਿਕਸਣ ਦਾ ਮਤਲਬ ਹੈ ਵੀ ਇਹਦੇ ਅੰਦਰ ਬਦਲਾਅ ਆਉਂਦਾ, ਇਹ ਵੱਧਦੀ ਹੈ। ਗੁਰਦੇਵ ਪਿਤਾ ਜੀ ਨੇ ਜਿਹੜੇ ਬਚਨ ਬਾਣੀ ਵਿੱਚ ਆਖੇ ਨੇ, ਸਤਿਗੁਰ ਕਹਿੰਦੇ ਨੇ ਜੇ ਤੂੰ ਵੀ ਸੁੱਖਾਂ ਨੂੰ ਲੋਚਦਾ ਹੈ ਨਾ, ਅਤੇ ਸਤਿਗੁਰ ਕਹਿੰਦੇ ਨੇ ਫਿਰ ਦੁਨਿਆਵੀ ਤੌਰ 'ਤੇ ਨਹੀਂ, ਵੀ ਮੈਨੂੰ ਸੰਸਾਰ ਦੇ ਪਦਾਰਥ ਮਿਲ ਜਾਣ, ਮੈਨੂੰ ਵਸਤੂਆਂ ਮਿਲ ਜਾਣ, ਸ਼ਾਇਦ ਮੈਂ ਤਾਂ ਸੁਖੀ ਰਹਿ ਸਕਣਾ। ਸਾਹਿਬ ਕਹਿੰਦੇ ਨੇ ਉਹਨਾਂ ਚੀਜ਼ਾਂ ਦੇ ਨਾਲ ਦੁਨੀਆ ਦੇ ਅੰਦਰ ਕੋਈ ਬੰਦਾ ਸੁਖੀ ਨਹੀਂ ਹੋਇਆ। ਨਹੀਂ ਤਾਂ ਤਖਤਾਂ 'ਤੇ ਬੈਠਣ ਵਾਲੇ ਬੰਦੇ ਨਾ ਰੱਜ ਜਾਂਦੇ। ਸਤਿਗੁਰ ਨੇ ਬਾਣੀ ਵਿੱਚ ਇੱਕ ਸ਼ਬਦ ਵਰਤਿਆ, ਪਾਤਸ਼ਾਹ ਕਹਿੰਦੇ ਨੇ ਸੁਲਤਾਨ ਹੋਵਾਂ ਮੇਲ ਲਸ਼ਕਰ। ਪਾਤਸ਼ਾਹ ਕਹਿੰਦੇ ਨੇ ਮੈਂ ਸੁਲਤਾਨ ਬਣ ਜਾਵਾਂ, ਮੇਰੇ ਹੁਕਮ ਵਿੱਚ ਫੌਜਾਂ ਚੱਲਦੀਆਂ ਹੋਣ। ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉਂ
मैं जिस थान ते पैर रख दिया मेरा तख्त बन जाए। इन्नी वड्याई सुल्तान होवां मेल लश्कर तख्त राखां पाऊं हुक्म हासिल करी बैठा। मेरे शब्दों के अंदर इन्ना वजन होवे मैं जिहड़ा हुक्म कर दिया वह लकीर हो जाए, पत्थर की लकीर लोगों नूं मनना पवे। हुक्म हासिल करी बैठा नानका सब वाह। धन गुरु नानक साहब कहिंदे ने असल विच इह सब कुछ पातशाह कहिंदे ने सिर्फ जुबान तो निकली हुई वाओ है, हवा है, पर अखीर ते पातशाह कहिंदे ने मत देख भुलां विसरै तेरा चित ना आवै ना। सतगुर कहिंदे ने मेरे मालक जे इन्ना कुछ भी मेरे कोल होवे पर मैनू एक चीज़ ना भुले, वह चीज़ है तेरा नाम, क्योंकि तेरे नाम ने मैनू हुक्म विच रहण दी सोझी देनी है। जिदन नाम नाल जुड़ांगे ना, ख्याल करो दुनिया के अंदर कोई भी मनुख है जी वह तखत ते बैठा है वह तां न्या कर सकता है जी उहदे अंदर नाम है, जो परमात्मा के हुक्म विच चलदा है। जो परमात्मा के हुक्म विच नहीं चलता वह कभी न्या नहीं कर सकेगा। तुसीं दुनिया का इतिहास खोल के वेख लो, साहब ने ता ही बाणी विच आख्या राजे चुली न्याम की। पातशाह कहिंदे ने राजे की चुली कहड़ी है, न्या करना। तो राजा न्याय उदों करेगा जदों राजा सच नाल जुड़िया होएगा। दुनिया का इतिहास पढ़ के वेखो जिस जिस राजे दे जीवन विचों सच विसरिया वो भुलिया तो उन्हें दुनिया नू अपनी जागीर समझिया, तो जिन्हों सच चेते आ गया। एक समा सी जिदन सिकंदर दे मन चू लालसा सी सारा मुल्क मेरे हुक्म विच चले, पर ध्यान देना अखीर विच जिदन मरन लगा उदन सच सामने आ गया भी इन्ना कुछ करन तो बाद भी सिकंदर तू हासिल की कीता है। जिदन मरन लगा ना उदन अपने दरबारियां नू कहिंदा है, सिर ते खड़े हुए वजीरां नू कहिंदा है जिदन मेरे मरन तो बाद मेरी अर्थी लैके जाया जे ना, मेरी अर्थी नू गली गली दे विचों कूचे कूचे दे विचों कढ़िया जे, इस नगर का एक गली भी ऐसी नहीं होनी चाहिए जिथों मेरी अर्थी ना निकले। पर एक काम करियो मेरी अर्थी नू बंद करके ना लजायो, मेरी अर्थी तो मेरे हाथ बाहर कढ़ दिया जे, हाथ बाहर कढ़ के मेरियां मुठियां खोल दिया जे ताकि लोगों नू पता लगे भी सिकंदर सारी जिंदगी जिनी भज दौड़ करता रहा है सिर्फ इस करके करता रहे भी सब कुछ मेरे कोल होवे, पर दुनिया के लोगों वेखो जिदन मैं जा रहा मेरे हाथ विच भी कुछ नहीं। सतगुर ने इसे करके बचन कह पातशाह कहिंदे ने सुख पदार्थों विच नहीं, तां ही गुरुदेव पिता ने बाणी विच आख्या साहिब कहिंदे ने सुखना ही बहुत है धन खट है, सुखना ही पेख है नृत नट है, सुखना ही बहुत देश कमाए सर्ब सुखां हर हर गुण गाए। साहब कहिंदे ने सारे सुख उदन मिलणगे जिदन तेरा अंदर चित शांत हो के परमात्मा नाल जुड़ जाएगा, होर किसी चीज़ विचों सुख नहीं, तृप्ति नहीं। सतगुर ने क्यों बाणी दे विच वार वार ये चीज़ां साढ़े सामने रखियां, क्योंकि पातशाह कहिंदे ने जिन्नी देर तक तू मन करके तृप्त नहीं हुंदा उन्नी देर तक तू सुखी नहीं हो सकता। तो मन की तृप्ति पदार्थ नहीं, मन की तृप्ति सिर्फ तो सिर्फ परमात्मा के हुक्म विच चलना है। गुरुदेव पिता जी कहिंदे ने कहो नानक सुन रे मना, जिन्हों समझ आ गई वह फिर मनुखा जेही दी दुर्लभता समझ के सदा परमात्मा की शरण विच रहिंदा है। गुरु तेग बहादुर साहब कहिंदे ने माया कारण ताव ही मूर्ख लोग अजान। पातशाह कहिंदे ने पता ही बंदा भटकदा किदे, जिन्हों के मन में एक गलत फहमी पैदा हो जाए कि शायद मैनू इस चीज़ के विचों आनंद मिल जाएगा सुख मिल जाएगा। माया माया की है, अपनत है, पज है, दौड़ है, मोह है। साहब कहिंदे ने मोह कारण बंदा भटकदा है, पर पातशाह कहिंदे ने मूर्ख लोग अजान। अजान का मतलब होंदा है अनजान। साहब कहिंदे ने जिहड़ा बंदा मूर्ख होएगा अनजान होएगा वह की करेगा, वह सारी जिंदगी संसार के पदार्थों के लिए दौड़दा है, वह सारी जिंदगी पदार्थों लिए दौड़दा है। मैं कई बार बेनती करना भी असी थोड़ा जिहा देखो गुरु ग्रंथ साहब जी नूं ते आपां सारे शीश झुकाने आ, पर सच है भी गुरु ग्रंथ साहिब पातशाह जी दे अंदर जो मेरे सतगुरु ने साडे सामने अमृत बचन लिखे ने वह सिर्फ इस करके लई नहीं कि मैं रोज़ एक सुखमनी साहब का पाठ कर लवां रोज़ जपजी साहब पढ़ लवां तो गल खत्म हो गई, वह इस करके है ताकि जो मैं पढ़िया ना मैनू पढ़े हुए की समझ मेरे हिरदे विच आ जाए तो मैनू समझिया होया जिहड़ा वह मेरे जीवन का आधार बन जाए, वह इस करके है।
ਤੁਸੀਂ ਵੇਖੋ ਸਤਿਗੁਰਾਂ ਦਾ ਜੀਵਨ ਪੜ੍ਹੋ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪਾਵਨ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਕਰਵਾ ਰਹੇ ਨੇ। ਪਾਵਨ ਸ਼੍ਰੀ ਅੰਮ੍ਰਿਤਸਰ ਦੀ ਧਰਤੀ 'ਤੇ ਹਰ ਇੱਕ ਸਹੂਲਤ ਜਿਹੜੀ ਇਹ ਸਿੱਖ ਨੂੰ, ਹਰ ਇੱਕ ਮਨੁੱਖ ਨੂੰ ਜਿਹੜਾ ਗੁਰੂ ਦੇ ਚਰਨਾਂ ਵਿੱਚ ਆਉਣ ਵਾਲਾ ਉਹਦੇ ਕੋਲੋਂ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪਤਾ ਲੱਗਾ ਕਿ ਜਿਹੜੀ ਲਾਹੌਰ ਦੀ ਧਰਤੀ ਹੈ ਨਾ, ਹੁਣ ਅੰਮ੍ਰਿਤਸਰ ਤੋਂ ਲਾਹੌਰ ਜ਼ਿਆਦਾ ਲੰਮੇਰਾ ਪੰਧ ਨਹੀਂ ਹੈਗਾ। ਸਤਿਗੁਰੂ ਨੂੰ ਪਤਾ ਲੱਗਾ ਵੀ ਲਾਹੌਰ ਇੱਕ ਇਲਾਕਾ ਐਸਾ ਜਿੱਥੇ ਅਕਾਲ ਪੈ ਗਿਆ, ਬੜਾ ਟਾਈਮ ਹੋ ਗਿਆ ਜਿੱਥੇ ਕੋਈ ਮੀਂਹ ਨਹੀਂ ਪਿਆ, ਪਦਾਰਥਾਂ ਦੀ ਥੋੜ੍ਹ ਆ ਗਈ ਹੈ, ਲੋਕ ਮਰਦੇ ਪਏ ਨੇ ਪਦਾਰਥਾਂ ਦੇ ਖੁਣੇ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹੁਕਮਨਾਮੇ ਲਿਖਦੇ ਨੇ ਸਿੱਖਾਂ ਨੂੰ ਥਾਂ ਪਰ ਥਾਂ 'ਤੇ, ਜਿਹੜੇ ਸਿੱਖ ਦਰਬਾਰ ਸਾਹਿਬ, ਕਿਉਂਕਿ ਸੇਵਾ ਚੱਲ ਰਹੀ ਹੈ ਅਤੇ ਸਿੱਖ ਦੂਰੋਂ ਦੂਰੋਂ ਆਉਂਦੇ ਨੇ ਭੇਟਾਵਾਂ ਲੈ ਕੇ, ਕਾਰ ਭੇਟਾ ਲੈ ਕੇ ਗੁਰੂ ਦੇ ਚਰਨਾਂ ਵਿੱਚ ਅਰਪਣ ਕਰਨ ਦੇ ਲਈ। ਸਤਿਗੁਰ ਨੇ ਹੁਕਮਨਾਮਾ ਲਿਖਿਆ ਸਿੱਖਾਂ ਨੂੰ ਅਤੇ ਹੁਕਮਨਾਮੇ ਲਿਖ ਕੇ ਉਹਦੇ ਅੰਦਰ ਸ਼ਬਦ ਇਹ ਲਿਖੇ ਕਿ ਸਿੱਖੋ, ਜਿਹੜੀ ਕਾਰ ਭੇਟਾ ਤੁਸੀਂ ਹਰਿਮੰਦਰ ਸਾਹਿਬ ਲੈ ਕੇ ਆ ਰਹੇ ਹੋ ਨਾ, ਉਹ ਕਾਰ ਭੇਟਾ ਹਰਿਮੰਦਰ ਸਾਹਿਬ ਲਿਆਉਣ ਦੀ ਬਜਾਏ ਸਿੱਧੀ ਲਾਹੌਰ ਲੈ ਕੇ ਜਾਓ। ਧਿਆਨ ਦੇਣਾ, ਉਹਨੂੰ ਇੱਥੇ ਲਿਆਉਣ ਦੀ ਬਜਾਏ ਉਹਨੂੰ ਉੱਥੇ ਲੈ ਕੇ ਜਾਓ। ਕਿਉਂ? ਕਿਉਂਕਿ ਹੁਣ ਉਹਦੀ ਜ਼ਰੂਰਤ ਇੱਥੇ ਨਹੀਂ, ਹੁਣ ਉਹਦੀ ਜ਼ਰੂਰਤ ਲਾਹੌਰ ਦੀ ਧਰਤੀ 'ਤੇ ਹੈ। ਸਤਿਗੁਰ ਪਾਤਸ਼ਾਹ ਜੀ ਨੇ ਜਿਹੜਾ ਮਨੁੱਖੀ ਜੀਵਨ ਦਾ ਆਧਾਰ ਹੈ, ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਤੇਰੀ ਭਟਕਣਾ 'ਤੇ ਸਾਰੀ ਜ਼ਿੰਦਗੀ ਨਹੀਂ ਮੁੱਕਣੀ, ਤੂੰ ਜਿੰਨਾ ਮਰਜ਼ੀ ਵਿਹਾਜ ਲੈ, ਤ੍ਰਿਪਤੀ ਕਿਸੇ ਚੀਜ਼ ਵਿੱਚ ਨਹੀਂ। ਸਤਿਗੁਰ ਨੇ ਬਾਣੀ ਵਿੱਚ ਆਖਿਆ, ਤ੍ਰਿਸ਼ਨਾ ਵਿਰਨੇ ਕੀਹੀ ਬੂਝੀ ਹੇ ਕੋਟ ਜੋਰੇ। ਕੋਟ ਦਾ ਮਤਲਬ ਹੈ ਕਰੋੜਾਂ। ਪਾਤਸ਼ਾਹ ਕਹਿੰਦੇ ਨੇ ਕੋਟ ਜੋਰੇ ਮਨ ਨਾ ਹੋਰੇ ਪਰੇ ਪਰੇ ਕੋਹੀ ਲੂਝੀ ਹੈ। ਸਤਿਗੁਰ ਕਹਿੰਦੇ ਨੇ ਇੰਨਾ ਜੋੜ ਕੇ ਵੀ ਮਨ ਕਹਿੰਦਾ ਹੋਰ ਆ ਜਾਏ। ਉਰੇ ਤ੍ਰਿਪਤੀ ਸਿਰਫ ਪਦਾਰਥਕ ਤੌਰ 'ਤੇ ਨਹੀਂ, ਕਿਸੇ ਵੀ ਪੱਖ ਤੋਂ ਤੁਸੀਂ ਵੇਖ ਲਓ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਇਹ ਜਿਹੜੇ ਵਿਸ਼ੇ ਨੇ ਨਾ, ਇਹ ਅਸਲ ਵਿੱਚ ਇਹਨਾਂ ਚੀਜ਼ਾਂ ਨਾਲ ਹੀ ਜੁੜੇ ਹੋਏ ਨੇ। ਸਤਿਗੁਰ ਨੇ ਕਿਉਂ ਬਾਣੀ ਵਿੱਚ ਆਖਿਆ? ਪਾਤਸ਼ਾਹ ਕਹਿੰਦੇ ਨੇ ਨਿਮਕ ਸਵਾਦ ਕਾਰਨੇ ਕੋਟ ਜਨਮ ਦੁੱਖ ਪਾਵੇ। ਚੀਜ਼ ਕੋਈ ਵੀ ਚੀਜ਼ ਹੈ, ਹੁਣ ਮੱਛੀ ਨੂੰ ਸਿਰਫ ਇੱਕ ਸਵਾਦ ਕਿਸ ਚੀਜ਼ ਦਾ? ਮਾਸ ਦਾ ਹੈ। ਅਤੇ ਸ਼ਿਕਾਰੀ ਕੀ ਕਰਦਾ? ਕੁੰਡੀ ਦੇ ਵਿੱਚ ਛੋਟਾ ਜਿਹਾ ਮਾਸ ਦਾ ਟੁਕੜਾ ਪਾ ਦਿੰਦਾ, ਉਹਨੂੰ ਪਾਣੀ ਵਿੱਚ ਸੁੱਟਦਾ, ਮੱਛੀ ਨੂੰ ਟੁਕੜਾ ਨਜ਼ਰ ਆ ਜਾਂਦਾ ਮਾਸ ਦਾ, ਪਰ ਉਹਨੂੰ ਉਹ ਜਾਲ ਨਜ਼ਰ ਨਹੀਂ ਆਉਂਦਾ, ਕੁੰਡੀ ਨਜ਼ਰ ਨਹੀਂ ਆਉਂਦੀ। ਉਹ ਜਿਵੇਂ ਮੱਛੀ ਉਸ ਜਾਲ ਦੇ ਲੱਗੇ ਹੋਏ ਟੁਕੜੇ ਨੂੰ ਮੂੰਹ ਪਾਉਂਦੀ ਹੈ, ਉਹਦਾ ਮੂੰਹ ਉਸ ਕੁੰਡੀ ਦੇ ਵਿੱਚ ਫਸ ਜਾਂਦਾ। ਪਾਤਸ਼ਾਹ ਜੀ ਕਹਿੰਦੇ ਨੇ ਬਸ ਇਹ ਹਾਲਤ ਸਾਡੀ ਸੰਸਾਰਿਕ ਮਨੁੱਖੀ ਜੀਵਾਂ ਦੀ ਹੈ। ਗੁਰੂ ਸਾਨੂੰ ਚੇਤਨ ਕਰਦਾ, ਗੁਰੂ ਸਾਨੂੰ ਅਵੇਅਰ ਕਰਦਾ, ਜਗਾਉਂਦਾ ਹਰ ਥਾਂ 'ਤੇ ਵੀ ਕਿੱਥੇ ਕਿੱਥੇ ਬੰਦਿਆਂ ਤੂੰ ਭਟਕ ਸਕਣਾ। ਅਤੇ ਖਿਆਲ ਕਰਿਓ, ਐਸਾ ਨਹੀਂ, ਗੁਰੂ ਕਿਰਪਾ ਕਰਦਾ ਜਿਹੜਾ ਭਟਕਿਆ ਹੈ, ਸਤਿਗੁਰ ਜੇ ਉਹ ਵੀ ਮੁੜ ਆਵੇ ਤਾਂ ਉਹਨੂੰ ਵੀ ਗਲਵੱਕੜੀ ਵਿੱਚ ਲੈਂਦੇ ਨੇ। ਇੱਥੇ ਨਹੀਂ ਕਿ ਬੰਦਾ ਸਾਰੀ ਜ਼ਿੰਦਗੀ ਮਾੜੇ ਕਰਮ ਕਰਕੇ ਆਖੇ ਵੀ ਨਹੀਂ ਹੁਣ ਮੈਂ ਨਹੀਂ ਬਚ ਸਕਦਾ। ਸਤਿਗੁਰ ਕਹਿੰਦੇ ਨੇ ਨਹੀਂ, ਜੇ ਇੱਕ ਸਮਾਂ ਆ ਗਿਆ, ਤੇਰੇ ਅੰਦਰ ਪਛਤਾਵਾ ਪੈਦਾ ਹੋ ਗਿਆ ਨਾ, ਗੁਰੂ ਦੇ ਅੱਗੇ ਹੱਥ ਜੋੜ ਕੇ ਖੜਾ ਹੋਈ, ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਮੇਰਾ ਮਾਲਕ ਕੈਸਾ ਬਖਸ਼ਿੰਦਾ, ਉਹ ਇੱਕ ਸੈਕਿੰਡ ਵੀ ਨਹੀਂ ਲਾਉਂਦਾ, ਜਿਹਦੇ ਅੰਦਰ ਅੱਖਾਂ ਦੇ ਵਿੱਚ ਪਛਤਾਵੇ ਦੇ ਅੱਖ ਨੂੰ ਹੁਣ ਗੁਰੂ ਉਹਨੂੰ ਵੀ ਗਲਵੱਕੜੀ ਵਿੱਚ ਲੈ ਲੈਂਦਾ। ਸਾਹਿਬ ਕਹਿੰਦੇ ਨੇ ਭਟਕਣਾ ਮਾਇਆ ਕਾਰਨ ਧਾਵ ਹੀ ਮੂਰਖ ਲੋਕ ਅਜਾਨ। ਸਾਹਿਬ ਕਹਿੰਦੇ ਨੇ ਜਿਹੜੇ ਮੂਰਖ ਨੇ, ਅਣਜਾਣ ਨੇ, ਉਹਨਾਂ ਦੀ ਸਾਰੀ ਜ਼ਿੰਦਗੀ ਦੀ ਭਟਕਣਾ ਸਿਰਫ ਪਦਾਰਥਾਂ ਦੀ ਖਾਤਰ ਹੁੰਦੀ ਹੈ। ਕਹੋ ਨਾਨਕ ਬਿਨ ਹਰ ਭਜਨ, ਸਾਹਿਬ ਕਹਿੰਦੇ ਨੇ ਪਰਮਾਤਮਾ ਦੇ ਭਜਨ ਤੋਂ ਬਿਨਾਂ ਬਿਰਥਾ ਜਨਮ ਸਿਰਾਨ। ਸਾਹਿਬ ਕਹਿੰਦੇ ਨੇ ਸਾਰਾ ਜਨਮ ਬਿਰਥਾ ਚਲਾ ਜਾਂਦਾ ਹੈ। ਉਹ ਇਸ ਮਨੁੱਖੀ ਫਲਸਫੇ ਨੂੰ ਨਹੀਂ ਸਮਝਦੇ। ਇਹੀ ਗੱਲ ਕਹੀ ਸੀ ਨਾ ਸੁਥਰੇ ਨੇ, ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪੂਰੇ ਪਿੰਡੇ 'ਤੇ ਸਵਾਹ ਮਲੀ ਫਿਰਦਾ ਹੈ, ਬੰਦਾ ਆ ਕੇ ਸੰਗਤ ਵਿੱਚ ਬਹਿ ਗਿਆ, ਪੂਰੇ ਪਿੰਡੇ 'ਤੇ ਸਵਾਹ ਮਲੀ ਆ, ਉਹਨੇ ਜਟਾਵਾਂ ਬਣਾਈਆਂ ਨੇ, ਸਵਾਹ ਮਲੀ ਹੈ ਪੂਰੇ ਤਨ 'ਤੇ, ਸਿਰਫ ਨੰਗੇਜ਼ ਢੱਕਣ ਲਈ ਇੱਕ ਲੰਗੋਟ ਬੰਨਿਆ ਹੋਇਆ ਹੈ। ਉਹ ਜਦੋਂ ਸੰਗਤ ਵਿੱਚ ਆ ਕੇ ਬੈਠਾ ਨਾ ਪਿੰਡੇ 'ਚ, ਸਵਾਹ ਮਲੀ ਹੋਈ, ਅਤੇ ਭਾਈ ਸੁਥਰੇ ਜੀ ਕੋਲੋਂ ਜਾ ਕੇ ਕਹਿੰਦੇ ਨੇ ਗੁਰਮੁਖਾ ਬੜੀ ਪਿੰਡੇ 'ਤੇ ਸਵਾਹ ਮਲੀ ਫਿਰਦਾ ਹੈ, ਨਾਮ ਕੀ ਹੈ? ਉਹਨੇ ਆਪਣਾ ਨਾਮ ਦੱਸਿਆ, ਕਹਿੰਦਾ ਸ਼ੀਤਲ ਦਾਸ। ਉਹਨੇ ਜਦੋਂ ਸ਼ੀਤਲ ਦਾਸ ਆਖਿਆ ਨਾ, ਭਾਈ ਸੁਥਰਾ ਕਹਿਣ ਲੱਗੇ ਨਾਮ ਸ਼ੀਤਲ ਦਾਸ ਅਤੇ ਪਿੰਡੇ 'ਤੇ ਸਵਾਹ ਮਲੀ ਹੋਈ ਹੈ। ਇੰਨੀ ਗੱਲ ਕਹਿ ਕੇ ਭਾਈ ਸੁਥਰਾ ਜੀ ਉੱਠ ਕੇ ਫਿਰ ਚਲੇ ਗਏ। ਫਿਰ ਥੋੜ੍ਹੀ ਦੇਰ ਬਾਅਦ ਆ ਕੇ ਕਹਿੰਦੇ ਨੇ ਇਹ ਤਾਂ ਦੱਸ ਵੀ ਪਿੰਡੇ 'ਤੇ ਸਵਾਹ ਕਿਉਂ ਮਲੀ ਹੈ?
उन्हें फिर दूजी बार जो पूछया वो चुप हो दोबारा फिर नहीं बोलिया, तीजी बार पूछया चौथी, अंदर आक्रोश पैदा होया, गुस्सा पैदा होया। तो जो गुस्सा पैदा होया भाई सुथरे नूं कहिंदा है तू मैनू हटदा नहीं छेड़न तो, मैं गुरु नूं जाके कह देना। जो इन्नी गल आखी भाई सुथरा कहिंदा मैं तो इन्ना ही पूछया भी पिंडे ते सवा कास तों मिलीए, तू मैनू दस दे। जो चौथी पंजवीं बार पूछया तो गुस्से विच आ के ना ते भाई सुथरे नूं ना मारन लई दौड़दा है। भाई सुथरा भज के गुरु हरगोबिंद साहब को चला जाता है तो सतगुर पातशाह जी कहिंदे की गल हो गई। कहिंदे सतगुर पातशाह जी नूं ओह जिहड़ा जोगी सी जिन्हें पिंडे ते सवा मली सो कहिंदा सतगुरु तुहाडा सिख मैनू वार वार मैं अखां बंद करके बंदगी विच जुड़दा तो मैनू वार वार छेड़दा आ के। इन्नी गल जो आखी सतगुरु पुछदे ने सुथरिया की गल, पातशाह जी नूं कहण लगे सतगुरु मैं ते इन्ना ही पुछना पिया भी पिंडे ते सवा क्यों मली होई है। मैनू पुछया तेरा नाम की, कहिंदा शीतल दास। तो मैं चार वारी पुछया भी पिंडे ते सवा क्यों मली है, दसण की बजाए अंदर दा भांबड़ जिहड़ा सी ओह क्रोध दे रूप विच होर उच्चा होर तिबर हुण हालत इह बण गई, हुण मैनू मारन लई दौड़िया ते ना शीतल रखिया ते अंदर शीतलता है कोई नहीं। सच है गुरमुखो सतगुर कहिंदे ने तेरे मनुखी जीवन दा आधार है रब्बी गुण। पदार्थ संसार दे अंदर सिर्फ शरीर दी शरीर नूं जिंदा रखण दे लई ने, होर कुछ इस तों वध के कुछ नहीं। इन्हां दी जरूरत इन्नी है ना, ख्याल करियो हुण जिहड़े पंछी ने जदों भुख लगदी उदों ही चोगा चुगदे आ ना, ते जे पंछियां नूं कोई आखे भी कमाल दी गल है भुख लगी ते चोगा चुकदे हो, इन्ना कुछ सांभ के रख लो तुहाडे काम आवे, तुहाडे बच्चियां दे काम आवे। बादशाह जी कहिंदे ने, पंछी कहिंदे ने नहीं, सानूं साडे परमात्मा ते रब ते भरोसा जिन्हें जीवन दिता है उन्हें सवेर दा दिता उह शाम दा वी देगा। गुरदेव पिता जी ने इस करके बाणी विच वी बचन आख्या बड़ा प्यारा, पातशाह जी कहिंदे ने इस संसार दे अंदर हे बंदिया जिस वेले परमात्मा ने तेरे मूँह दे अंदर दंद नहीं पैदा किए सन उदों रब ने तेरे रिजक दे लई दुध पैदा किया सी। उन्हें जिहड़ी तरतीब शरीर की बनाई है ना उस हिसाब नाल उन्हें संसार दे अंदर रिजक भी पैदा किया है, हर जीव दे लई पैदा किया है। इहनू साहिब कहिंदे ने जियां का आहार जी खाणा इह करे, उत्थे दोषी कोई भी नहीं, यह कुदरत का नेम है। जे शिकारी जे शेर शिकार करके किसी दूजे जीव नूं खांदा पिया है ते ओ कोई भटके होया नहीं, परमात्मा ने उनका कर्म ही ऐसा बनाया, कुदरती तौर पर वह संसार के अंदर जिवें जी रहे। पर यह मनुखा जिहड़ा तेरा आधार है ना जीवन जीण का वो ये है। सतगुरु कहिंदे ने कहो नानक बिन हर भजन बिरथा जन्म सिरान, तेरा जन्म परमात्मा की बंदगी तो बिना रब्बी कदरां कीमतां तो बिना सच नू समझियां तो बिना व्यर्थ जा रहा है। इहनू परमात्मा दे उपदेश नाल जोड़ के इस मनुखा देह नू असल विच दुलभ बना, इहनू दुलभ बनाएगा तां ही साहिब ने बाणी विच आखिया मानस जन्म दुलंब गुरमुख पाया, मन तन होए चुलंब जे सतगुर पाया। जदों सतगुरु नूं पा जाएगा और गुरु सानू असीस दिंदा है बाणी दे राही, रोज़ बाणी राही सतगुरु जी सानू ये अखर समझांदे ने, ये शब्द समझांदे ने। पर सतगुरु कहिंदे ने सियाणा गुरसिख समझ के अपने जीवन नूं गुरु आसे अनुसार जींदा है, ते जिहड़ा अनजाण है मूर्ख है वह फिर सारी जिंदगी भटकदा है। धन गुरु ग्रंथ साहिब जी कृपा करन, जो बचन धन गुरु तेग बहादुर साहिब जी ने इन अमृत बचना दे विच सानू बख्शिश किते ने, सतगुरु जी इन्हां पावन बचना नू